ਲੋਹੜੀ ਦੀਆਂ ਯਾਦਾਂ ਤੁਹਾਨੂੰ ਯਾਦ ਕਰਾਉਣ ਲੱਗੇ ਹਾਂ। ਲੈ ਸੁਣੋ ਜ਼ਰਾ। ਟਾਈਮ ਬੜਾ ਹੋ ਗਿਆ ਅਤੇ ਉਮਰ ਨਿਆਣੀ ਸੀ, ਕਈ ਅੱਖੀਆਂ ਤੋਂ ਦੂਰ ਹੋ ਗਏ ਜਿਹੜੇ ਮੇਰੇ ਹਾਣੀ ਸੀ। ਟਾਈਮ ਬੜਾ ਹੋ ਗਿਆ ਅਤੇ ਉਮਰ ਨਿਆਣੀ ਸੀ, ਕਈ ਅੱਖੀਆਂ ਤੋਂ ਦੂਰ ਹੋ ਗਏ ਜਿਹੜੇ ਮੇਰੇ ਹਾਣੀ ਸੀ। ਮਹੀਨਾ ਮਹੀਨਾ ਪਹਿਲਾਂ ਬਹਿ ਕੇ ਕਰਦੇ ਸਲਾਹ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੀ ਹੁੰਦਾ ਚਾਅ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ। ਲੋਹੜੀ ਵਾਲਾ ਦਿਨ ਸਾਨੂੰ ਬੜਾ ਔਖਾ ਆਉਂਦਾ ਸੀ, ਆਖਰੀ ਜੋ ਰਾਤ ਹੁੰਦੀ ਕੋਈ ਕੋਈ ਸੌਂਦਾ ਸੀ। ਲੋਹੜੀ ਵਾਲਾ ਦਿਨ ਸਾਨੂੰ ਬੜਾ ਔਖਾ ਆਉਂਦਾ ਸੀ, ਆਖਰੀ ਜੋ ਰਾਤ ਹੁੰਦੀ ਕੋਈ ਕੋਈ ਸੌਂਦਾ ਸੀ। ਸੁਣ ਚਿੜੀਆਂ ਦੀ ਆਵਾਜ਼ ਉੱਠ ਰੌਲਾ ਦਿੰਦੇ ਪਾ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ। ਗੁੜ ਵਾਲੀ ਗੱਚਕ 'ਚ ਗਿਰੀ ਕੋਈ ਕੋਈ ਸੀ, ਉਹ ਭੁੱਲ ਕਿਵੇਂ ਸਕਾਂ ਜਿਹੜੀ ਮੇਰੇ ਨਾਲ ਹੋਈ ਸੀ। ਜੋ ਹੱਥਾਂ ਵਿੱਚੋਂ ਖੋ ਕੇ ਭੱਜ ਜਾਂਦੇ ਉਹ ਭਰਾ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੀ ਹੁੰਦਾ ਚਾਅ ਸੀ। ਟੋਲੀਆਂ ਬਣਾ ਕੇ ਗਲੀਆਂ 'ਚ ਵੜ ਜਾਂਦੇ ਸੀ, 80-80 ਗੱਟੇ ਪਾਥੀਆਂ ਦੇ ਭਰ ਜਾਂਦੇ ਸੀ। ਨਾ ਹੀ ਰੋਟੀ, ਨਾ ਹੀ ਪਾਣੀ, ਨਾ ਹੀ ਪੀਂਦੇ ਚਾਹ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ, ਆ ਗਈ ਉਹ ਲੋਹੜੀ ਜਿਹਦਾ ਬੜਾ ਹੀ ਹੁੰਦਾ ਚਾਅ ਸੀ। ਮਾਈ ਨੀ ਮਾਈ ਪਾਥੀ ਵਾਲੀ ਕਵਿਤਾ ਸੁਣਾਉਂਦੇ ਸੀ, ਮਾਨਕ ਦੀ ਕਲੀ ਵਾਂਗੂ ਉੱਚੀ ਉੱਚੀ ਗਾਉਂਦੇ ਸੀ। ਉਹ ਬਚਪਨ ਵਿੱਚ ਕਾਹਦਾ ਸ਼ਰਮ ਹਜ਼ਾ ਸੀ, ਆ ਗਈ ਯਾਰ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ, ਆ ਗਈ ਯਾਰ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ। ਵੱਖਰੀ ਸੀ ਖੇਡ ਇੱਕ ਲੋਹੜੀ ਨੂੰ ਵਿਆਹੁਣ ਦੀ, ਵੱਖਰੀ ਸੀ ਖੇਡ ਇੱਕ ਲੋਹੜੀ ਨੂੰ ਵਿਆਹੁਣ ਦੀ, ਅੱਗ ਵਾਲੀ ਪਾਥੀ ਚੱਕ ਕੇ ਭੱਜ ਕੇ ਲਿਆਉਣ ਦੀ। ਉਹ ਧਰਮ ਸੌਤਾ ਦਿੰਦੇ ਸਾਰੀ ਰਾਤ ਹੀ ਲੰਘਾ ਸੀ, ਆ ਗਈ ਯਾਰ ਲੋਹੜੀ ਜਿਹਦਾ ਬੜਾ ਹੁੰਦਾ ਚਾਅ ਸੀ, ਆ ਗਈ ਯਾਰ ਲੋਹੜੀ ਜਿਹਦਾ ਬੜਾ ਹੀ ਹੁੰਦਾ ਚਾਅ ਸੀ। ਚੰਗੀ ਲੱਗੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।